ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਥੋਂ ਅੱਜ ਆਸਟ੍ਰੇਲੀਆ ਦੇ ਮੈਲਬਰਨ ਟ੍ਰੇਨ 'ਚ ਬਹਿ ਕੇ ਅਸੀਂ ਸੋਚਿਆ ਚਲੋ ਕੁਝ ਗੱਲਬਾਤ ਕਰੀਏ, ਤੇ ਸਾਡੇ ਨਾਲ ਇੱਕ ਬਹੁਤ ਹੀ ਯੰਗ ਇੱਕ ਆਸਟ੍ਰੇਲੀਅਨ ਅਸੀਂ ਕਹਾਂਗੇ ਹੁਣ, ਹੈ ਤੇ ਚਲੋ ਪੰਜਾਬ ਤੋਂ ਹੀ ਆਏ ਨੇ, ਮੇਰੇ ਨਾਲ ਹਨ ਅੰਮ੍ਰਿਤ ਸਿੰਘ ਜੀ। ਤੇ ਅੰਮ੍ਰਿਤ ਸਿੰਘ ਨਾਲ ਗੱਲ ਕਰਾਂਗੇ ਅੰਮ੍ਰਿਤਸਰ ਬਾਰੇ, ਮੈਲਬਰਨ ਬਾਰੇ, ਤੇ ਹੋਰ ਦੇਖਾਂਗੇ ਕਿ ਇਹਨਾਂ ਨੂੰ ਜਦੋਂ ਪੰਜਾਬ ਜਾਂਦੇ ਆ ਕਿੱਦਾਂ ਜਾਂਦੇ ਆ। ਤੇ ਇੱਕ ਹੋਰ ਚੀਜ਼ ਇਹਨਾਂ ਦੱਸੀ ਕਿ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਬਾਰੇ ਇਹਨਾਂ ਨਾਲ ਗੱਲ ਕਰਾਂਗੇ ਕੀ ਹੈ, ਕਿਉਂਕਿ ਇਹ ਬਹੁਤ ਖੁਸ਼ੀ ਹੋਈ ਜਦੋਂ ਥੋੜ੍ਹਾ ਜਿਹਾ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਕੁਝ ਗੱਲਾਂ ਦੱਸੀਆਂ। ਹਾਂਜੀ ਅੰਮ੍ਰਿਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ ਕਿ ਤੁਸੀਂ ਕਿੱਥੇ ਰਹਿੰਦੇ ਜੇ ਤੇ ਕਿਹੜੀ ਕਲਾਸ ਪੜ੍ਹਦੇ ਜੇ। ਮੈਂ ਮੈਲਬਰਨ ਚ ਰਹਿਣਾ ਤੇ ਮੈਂ 7ਵੀਂ ਚ ਹੋ ਜਾਊਂਗਾ ਅਗਲੇ ਸਾਲ, ਸੋ ਜਨਵਰੀ ਚ ਮੈਂ 7ਵੀਂ ਕਲਾਸ ਹੋ ਜਾਊਂਗਾ। ਤੁਹਾਨੂੰ ਕਿੰਨੇ ਸਾਲ, ਤੁਸੀਂ ਇੱਥੇ ਬੋਰਨ ਹੋਏ ਸੀ ਕਿ ਉੱਥੋਂ ਇੰਡੀਆ ਤੋਂ ਆਏ ਸੀ? ਮੈਂ ਇੰਡੀਆ ਚ ਮੇਰਾ ਜਨਮ ਹੋਇਆ ਸੀ, ਮੈਂ ਇੱਥੇ 2013 ਚ ਆਇਆ ਸੀ ਜਦੋਂ ਮੈਂ 1.5 ਸਾਲਾਂ ਦਾ ਸੀਗਾ। ਵੇਖੋ ਜੀ 2013 ਚ ਇਹ ਅੰਮ੍ਰਿਤ ਸਿੰਘ ਜੀ ਇੱਥੇ ਆਏ ਨੇ ਤੇ ਤਕਰੀਬਨ 10 ਸਾਲ ਹੋ ਗਏ ਆ, ਤੇ ਆਈ ਐਮ ਸ਼ੋਰ ਮੈਂ ਥੋੜ੍ਹੀ ਜਿਹੀ ਵਿੱਚ ਅੰਗਰੇਜ਼ੀ ਬੋਲ ਦੇਣਾ, ਪਰ ਦੇਖੋ ਬੱਚੇ ਨੇ ਬੜੀ ਵਧੀਆ ਪੰਜਾਬੀ ਬੋਲੀ ਹੈ। ਸਾਨੂੰ ਖੁਸ਼ੀ ਹੈ ਕਿ ਸਾਡਾ ਜਿਹੜਾ ਯੂਥ ਹੈ ਇੱਥੇ ਆ ਕੇ ਵੀ ਜਿਹੜਾ ਸਗੋਂ ਵੱਧ ਪੰਜਾਬੀ ਬੋਲ ਰਿਹਾ ਹੈ ਬਾਕੀਆਂ ਨਾਲੋਂ ਜਿਹੜੇ ਇੰਡੀਆ 'ਚ ਜਾਂ ਪੰਜਾਬ 'ਚ ਰਹਿ ਰਹੇ ਹਨ। ਤੇ ਤੁਹਾਡੇ ਨਾਲ ਗੱਲਬਾਤ ਹੋ ਰਹੀ ਸੀ, ਤੁਸੀਂ ਜਦੋਂ ਪੰਜਾਬ ਫਿਰ ਜਾਂਦੇ ਜੇ? ਹਾਂਜੀ, ਆਪਾਂ 1.5-2 ਸਾਲ ਬਾਅਦ ਚੱਲ ਜਾਈਦਾ, 1-2 ਮਹੀਨੇ ਲਈ। ਤੇ ਤੁਸੀਂ ਅੰਮ੍ਰਿਤਸਰ? ਹਾਂਜੀ, ਮੈਂ ਅੰਮ੍ਰਿਤਸਰ ਜਾਂਦੇ ਜੇ? ਹਾਂਜੀ, ਮੈਂ ਅੰਮ੍ਰਿਤਸਰ 'ਚ ਰਹਿਣਾ, ਸੋ ਆਪਾਂ ਉੱਥੇ ਚੱਲ ਜਾਈਏ। ਲਾਸਟ ਟਾਈਮ ਕਦੋਂ ਗਏ ਸੀ ਤੇ ਕਿਵੇਂ ਗਏ ਸੀ ਤੁਸੀਂ? ਮੈਂ ਪਿਛਲੇ ਸਾਲ ਸਤੰਬਰ 'ਚ ਇੰਡੀਆ ਗਿਆ ਸੀ। ਤੇ ਕਿਵੇਂ ਗਏ ਸੀ? ਆਬਵੀਅਸਲੀ ਜਹਾਜ਼ ਤੇ ਗਏ ਸੀ, ਪਰ ਅੰਮ੍ਰਿਤਸਰ ਗਏ ਸੀ ਕਿ ਦਿੱਲੀ ਗਏ ਸੀ? ਆਪਾਂ ਪਹਿਲੇ ਮੈਲਬਰਨ ਤੋਂ ਦਿੱਲੀ ਗਏ ਸੀ ਤੇ ਫਿਰ ਦਿੱਲੀ ਤੋਂ ਆਪਾਂ ਇੱਕ ਕਨੈਕਟਿੰਗ ਫਲਾਈਟ ਅੰਮ੍ਰਿਤਸਰ ਲੈ ਲਈ। ਅੰਮ੍ਰਿਤਸਰ ਲਈ ਸੀ? ਹਾਂਜੀ। ਤੇ ਤੁਹਾਨੂੰ ਕੁਝ ਪਤਾ ਹੈ ਕਿ ਅੰਮ੍ਰਿਤਸਰ ਫਲਾਈਟਸ ਵਗੈਰਾ ਜਾਂਦੀਆਂ? ਹਾਂਜੀ ਜਾਂਦੀਆਂ। ਤੇ ਕਿਹੜੀ ਕਿਹੜੀ ਏਅਰਲਾਈਨ ਤੁਹਾਨੂੰ ਕੋਈ ਪਤਾ ਹੈ ਜਿੱਥੇ ਜਾਂਦੀਆਂ? ਡਾਇਰੈਕਟ ਕਿ ਡਾਇਰੈਕਟ ਜਾਂ ਕਿਸ ਤਰ੍ਹਾਂ ਜਾਂਦੀਆਂ? ਤੁਹਾਡੇ ਕੋਈ ਨਾਨਾ ਨਾਨੀ ਦਾਦਾ ਦਾਦੀ ਕੋਈ ਆਏ ਨੇ ਇਸ ਤਰ੍ਹਾਂ ਫਲਾਈਟਸ ਲੈ ਕੇ? ਹਾਂਜੀ ਆਉਂਦੇ ਹੀ ਰਹਿੰਦੇ ਆ, ਬਟ ਇਧਰ ਕਨੈਕਟ ਇਧਰ ਦਿੱਲੀ ਰੁਕਦੇ ਆ ਜਾਂ ਕੁਲਾਲੰਪੁਰ ਜਾਂ ਮਲੇਸ਼ੀਆ ਜਾਂ ਸਿੰਗਾਪੁਰ। ਸਿੰਗਾਪੁਰ, ਦੇਖੋ ਜੀ ਮੈਨੂੰ ਬੜੀ ਖੁਸ਼ੀ ਹੈ ਕਿ ਜਦੋਂ ਮੈਂ ਮੀਤ ਸਿੰਘ ਨਾਲ ਗੱਲ ਕਰ ਰਿਹਾ ਸੀ, ਮੈਂ ਦੱਸ ਦਵਾਂ ਕਿ ਮੇਰੀ ਇਹ ਰਿਸ਼ਤੇਦਾਰੀ ਵੀ ਹੈ। ਤੇ ਤੁਸੀਂ ਇਹ ਜਿਹੜਾ ਸੁਣਿਆ ਸੀ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ, ਤੁਹਾਨੂੰ ਕੀ ਲੱਗਦਾ ਕੀ ਹੈ, ਕੀ ਚੀਜ਼ ਹੈ? ਮੈਂ ਪਹਿਲੀ ਵਾਰੀ ਸੁਣਿਆ ਸੀ ਮੇਰੇ ਯੂਟਿਊਬ ਫੋਰ ਯੂ ਪੇਜ ਤੇ, ਤੇ ਮੈਂ ਕਿਹਾ ਆ ਮੇਰੇ ਫੁੱਫੜ ਜੀ ਨੇ ਇਹ ਕੀ ਇਹ ਕਿਹੜੇ ਗੱਲਾਂ ਕਰਦੇ ਪਏ ਆ। ਤੇ ਜਦੋਂ ਮੈਂ ਕਲਿੱਕ ਕੀਤਾ ਉਹ ਕੋਈ ਫਲਾਈ ਅੰਮ੍ਰਿਤਸਰ ਦਾ ਕੁਛ ਕਹਿੰਦਾ, ਤੇ ਮੈਂ ਕਿਹਾ ਇਹ ਕੀ ਸੀ? ਮੈਂ ਪਾਪਾ ਨੂੰ ਪੁੱਛਿਆ ਤੇ ਉਹ ਕਹਿੰਦੇ ਕਿ ਉਹ ਫੁੱਫੜ ਜੀ ਮੇਰੇ ਉਹ ਫਲਾਈਟਾਂ ਚਲਾਉਂਦੇ ਪਏ ਆ ਅੰਮ੍ਰਿਤਸਰ ਨੂੰ ਟਰੈਵਲ। ਪਰ ਇਹ ਜਿਹੜਾ ਇਨੀਸ਼ੀਏਟਿਵ ਤੁਹਾਨੂੰ ਕੀ, ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਕੀ ਹੈ ਥੋੜਾ ਜਿਹਾ ਤੁਹਾਡੀ ਸਮਝ ਕੀ ਆਇਆ ਫਿਰ? ਮੈਨੂੰ ਲੱਗਦਾ ਕਿ ਉਹ ਇਨੀਸ਼ੀਏਟਿਵ ਹੈਗਾ ਕਿ ਅੰਮ੍ਰਿਤਸਰ ਟਰੈਵਲ ਕਰਨ ਨੂੰ ਸੌਖਾ ਹੋ ਜਾਵੇ, ਤੇ ਜਾਂ ਥੋੜ੍ਹੇ ਜਿਹਾ ਪੈਸੇ ਬਚ ਜਾਣ, ਥੋੜ੍ਹਾ ਜਿਹਾ ਟਾਈਮ ਬਚ ਜਾਵੇ। ਸੋ ਬੇਸਿਕਲੀ ਟਾਈਮ ਇਜ਼ ਮਨੀ ਟੂ। ਸੋ ਵਟ ਵੀ ਆਰ ਟ੍ਰਾਈਂਗ ਇਜ਼ ਕਿ ਪੀਪਲ ਕੈਨ ਗੋ, ਸਪੈਸ਼ਲੀ ਕੌਣ ਸਾਡੇ ਕੌਣ ਸਾਡੇ ਜਿਹੜੇ ਬਜ਼ੁਰਗ ਨੇ ਜਾਂ ਤੁਸੀਂ ਬੱਚੇ ਜਿਹੜੇ ਜੇ, ਕਿੰਨਾ ਟਾਈਮ ਲੱਗਦਾ ਹੈ, ਹਾਂ ਸੌਖੇ ਤਰ੍ਹਾਂ ਅਸੀਂ ਸੌਖੇ ਪਹੁੰਚ ਸਕੀਏ। ਤੁਸੀਂ ਜਿਹੜਾ ਅੰਮ੍ਰਿਤਸਰ ਦੀ ਗੱਲ ਕੀਤੀ ਹੈ, ਤੇ ਤੁਹਾਨੂੰ ਕੋਈ ਫਰੈਂਡਸ ਜਾਂ ਤੁਹਾਡੇ ਕੋਈ ਹੋਰ ਸਕੂਲ 'ਚ ਹੋਰ ਬੱਚੇ ਵੀ ਨੇ ਜਿਹੜੇ ਸਿੱਖ ਜਾਂ ਪੰਜਾਬੀ ਹਨ? ਹਾਂਜੀ। ਉਹ ਵੀ ਉਹਨਾਂ ਦੇ ਕੋਈ ਤੁਸੀਂ ਦੇਖਿਆ ਕੋਈ ਅੰਮ੍ਰਿਤਸਰ ਪੰਜਾਬ, ਸਾਰੇ ਪੰਜਾਬ ਤੋਂ ਹੀ ਨੇ? ਹਾਂਜੀ। ਤੇ ਕਿੰਨੇ ਕੁ ਜਾਣੇ ਇੱਥੋਂ ਜਾਣਗੇ ਪੰਜਾਬ, ਤੇ ਇੰਨੇ ਜਾਣੇ ਜਾਣਗੇ ਤੇ ਪੰਜਾਬ ਨੂੰ ਕੀ ਫਾਇਦਾ ਹੋਏਗਾ, ਸਾਨੂੰ ਇੱਥੋਂ ਕੀ ਫਾਇਦਾ ਹੋਏਗਾ? ਪੰਜਾਬ ਨੂੰ ਫਾਇਦਾ ਹੋਏਗਾ ਕਿ ਉਹਨਾਂ ਦੀ ਲਾਈਕ ਪਾਪੂਲੈਰਿਟੀ ਜ਼ਿਆਦਾ ਹੋਏਗੀ, ਸਾਰਿਆਂ ਨੂੰ ਅਵੇਅਰਨੈਸ ਜ਼ਿਆਦਾ ਹੋਏਗੀ, ਤੇ ਜਿਹੜੀ ਲਾਈਕ ਏਅਰਪੋਰਟ ਹੈ ਤੇ ਫਲਾਈਟਾਂ ਨੂੰ ਜ਼ਿਆਦਾ ਇਨਕਮ ਮਿਲੇਗਾ। ਇਨਕਮ ਮਿਲੇਗਾ। ਸੋ ਮੇਨ ਚੀਜ਼ ਜੋ ਕਹਿਣੀ ਚਾਹ ਰਿਹਾ ਜੀ ਉਹ ਇਹ ਹੈ ਕਿ ਏਅਰਪੋਰਟ ਤੇ ਵੱਧ ਤੋਂ ਵੱਧ ਲੋਕ ਜਾਣਗੇ ਤੇ ਏਅਰਪੋਰਟ ਨੂੰ ਕਮਾਈ ਹੋਏਗੀ, ਤੇ ਨਾਲ ਬੇਟਾ ਹੋਰ ਵੀ ਕਮਾਈ ਕਿਸ ਤਰ੍ਹਾਂ ਹੈ, ਉੱਥੇ ਐਮਪਲੋਇਮੈਂਟ ਜਨਰੇਟ ਹੋਏਗੀ। ਹਾਂਜੀ। ਉਹ ਕਿੱਦਾਂ ਜਨਰੇਟ ਹੋਏਗੀ? ਬਿਕੋਜ਼ ਮੋਰ ਫਲਾਈਟਸ ਤੇ ਹੋਰ ਫਲਾਈਟਾਂ ਲਈ ਹੋਰ ਬੰਦੇ ਸਟਾਫ ਚਾਹੀਦੇ, ਹੋਰ ਸਟਾਫ ਚਾਹੀਦਾ ਹੈ। ਸੋ ਇਹ ਦੇਖੋ ਜੀ ਬੜੀ ਵੱਡੀ ਗੱਲ ਹੈ ਕਿ ਮੋਰ ਫਲਾਈਟਸ ਵਿਲ ਬ੍ਰਿੰਗ ਮੋਰ ਐਮਪਲੋਇਮੈਂਟ ਐਂਡ ਦੈਨ ਉਹ ਫਿਰ ਪੰਜਾਬ ਨੂੰ ਵੀ ਫਾਇਦਾ ਹੋਏਗਾ।
ਇਧਰੋਂ ਹੋਰ ਲੋਕ ਵੀ ਵੱਧ ਜਾਣਗੇ ਤੁਹਾਡੇ ਦੇ ਜਿਹੜੇ ਬੱਚੇ ਨੇ ਇਟ ਟੇਕਸ 30 ਆਵਰਸ ਟੂ ਗੋ ਟੂ ਪੰਜਾਬ ਜੇ ਆਪਾਂ ਦਿੱਲੀ ਜਾਈਏ ਫਿਰ ਬਾਈ ਰੋਡ ਜਾਈਏ ਹਾਂਜੀ ਜੇ ਆਪਾਂ ਸਿੱਧਾ ਹੀ ਪੰਜਾਬ ਪਹੁੰਚ ਜੀਏ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਜੇ ਆਪਾਂ ਕਿਤੇ ਵੀ ਜਾਣਾ ਹੋਵੇ ਨਾ ਜਲੰਧਰ ਲੁਧਿਆਣੇ ਤੁਸੀਂ ਤੇ ਅੰਮ੍ਰਿਤਸਰ ਦੇ ਜੇ ਹਾਂਜੀ ਯੂ ਕੈਨ ਰੀਚ ਵਿਦਿਨ 2 ਆਵਰਸ ਹਾਂਜੀ ਤੇ ਹੋਰ ਕੀ ਤੁਸੀਂ ਕਹਿਣਾ ਚਾਹੋਗੇ ਕਿ ਵਟ ਡੂ ਯੂ ਥਿੰਕ ਕਿ ਵਾਈ ਯੂ ਗੋ ਟੂ ਅੰਮ੍ਰਿਤਸਰ ਐਵਰੀ ਈਅਰ ਐਂਡ ਹਾਫ ਕਿਉਂ ਜਾਂਦੇ ਜੇ ਪੰਜਾਬ ਤੁਸੀਂ ਤੁਸੀਂ ਹੁਣ ਇੱਥੇ ਰਹਿੰਦੇ ਜੇ ਪੜ੍ਹਦੇ ਵੀ ਇੱਥੇ ਜੇ ਆਪਾਂ ਅੰਮ੍ਰਿਤਸਰ ਚਲ ਜੀਦਾ ਆਪਣੇ ਰਿਲੇਟਿਵਸ ਨੂੰ ਮਿਲਣ ਨੂੰ ਰਿਲੇਟਿਵਸ ਨੂੰ ਮਿਲਣ ਲਈ ਤਾਂ ਕੀ ਕਰਦਾ ਹੈ ਹਾਂ ਥੋੜੇ ਜਿਹਾ ਘੁੰਮ ਫਿਰ ਲਈਦਾ ਪਰ ਹਾਂ ਬਸ ਤੇ ਇੱਕ ਚੀਜ਼ ਦੇ ਹਰ ਸਾਲ ਹਾਂ ਇੱਕ ਇੱਕ ਜਗ੍ਹਾ ਵੀ ਜਾਂਦੇ ਜਿਹੜਾ ਜਦੋਂ ਐਵਰੀ ਟਾਈਮ ਜਾਂਦੇ ਜੋ ਕਿਹੜੀ ਜਗ੍ਹਾ ਦਰਬਾਰ ਸਾਹਿਬ ਜਦੋਂ ਵੀ ਤੁਸੀਂ ਦਰਬਾਰ ਸਾਹਿਬ ਸੋ ਉਹ ਦਰਬਾਰ ਸਾਹਿਬ ਕਿੰਨੀ ਦੂਰ ਹੈ ਜਦੋਂ ਆਪਾਂ ਲਾਗੇ ਜਾਵਾਂਗੇ ਨਾਲ ਹੀ ਦਰਬਾਰ ਸਾਹਿਬ ਹੈ ਹਾਂਜੀ ਤੇ ਉਹ ਫਿਰ ਹਰ ਸਾਲ ਹਰ ਸਿੱਖ ਜਾਂਦਾ ਹੈ ਹਾਂਜੀ ਮੇਰੇ ਘਰ ਤੋਂ ਬਸ 20 ਮਿੰਟ ਦੀ ਗੱਲ ਆਪਾਂ ਅਰਦਾਸ ਵੀ ਕਰਦੇ ਅਰਦਾਸ ਕੀ ਕਹਿੰਦੇ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਸੋ ਅਸੀਂ ਫਿਰ ਹੋਰ ਕੀ ਕਹਿਣਾ ਚਾਹੋਗੇ ਕੋਈ ਗੱਲ ਕੋਈ ਸ਼ੇਅਰ ਕਰਨੀ ਚਾਹੋਗੇ ਐਨੀਥਿੰਗ ਯੂ ਵਾਂਟ ਟੂ ਸ਼ੇਅਰ ਵਿਦ ਆਲ ਦ ਪੀਪਲ ਆਰ ਵਾਚਿੰਗ ਰਿਗਾਰਡਿੰਗ ਅੰਮ੍ਰਿਤਸਰ ਰਿਗਾਰਡਿੰਗ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਯੂ ਵਾਂਟ ਟੂ ਗਿਵ ਐਨੀ ਮੈਸੇਜ ਟੂ ਐਨੀਬਡੀ ਜਿਹੜੇ ਕੋਈ ਵੀ ਪੰਜਾਬੀ ਵੇਖ ਰਹੇ ਨੇ ਦੁਨੀਆ 'ਚ ਕਿ ਜੇ ਤੁਸੀਂ ਆਪਣੇ ਸੋਸਾਇਟੀ ਲਈ ਜਾਂ ਆਪਣੇ ਆਪਣੇ ਕਲਚਰ ਲਈ ਜਾਂ ਆਪਣੇ ਲੋਕਾਂ ਲਈ ਕੁਛ ਫਾਇਦਾ ਕਰ ਸਕਦੇ ਹੋ ਕਰੋ ਜੇ ਕਿਸੇ ਦਾ ਸੌਖਾ ਹੋ ਜਾਵੇ ਸੌਖਾ ਕਰੋ ਤੇ ਹਾਂਜੀ ਬਸ ਹਾਂਜੀ ਜ਼ਰੂਰ ਕਿਉਂਕਿ ਸੁਨੇਹਾ ਇਹ ਹੋਈ ਹੈ ਕਿ ਜੇ ਅਸੀਂ ਜਾਵਾਂਗੇ ਵੱਧ ਤੋਂ ਵੱਧ ਸਪੋਰਟ ਕਰੀਏ ਫਲਾਈਟਸ ਨੂੰ ਹਾਂਜੀ ਓਨਲੀ ਦੈਨ ਏਅਰਲਾਈਨਸ ਵਿਲ ਸੀ ਕਿ ਇਹ ਲੋਕ ਆ ਰਹੇ ਨੇ ਫਿਰ ਹੋਰ ਫਲਾਈਟਸ ਸ਼ੁਰੂ ਕਰਨਗੇ ਤੇ ਆਓ ਅਸੀਂ ਤੁਸੀਂ ਆਪਣੇ ਫਰੈਂਡਸ ਨੂੰ ਵੀ ਸਾਰਿਆਂ ਨੂੰ ਦੱਸੀਏ ਤੇ ਇਹ ਕਲੇਟਨ ਸਟੇਸ਼ਨ ਤੇ ਗੱਡੀ ਰੁਕੀ ਸੀ ਹੁਣੇ ਤੇ ਅਸੀਂ ਰਹਿੰਦੇ ਹਾਂ ਬਰਵਿਕ ਤੇ ਬੈਰਿਕ ਡਬਲਯੂ ਸਾਇਲੈਂਟ ਹੈ ਜੀ ਬਰਵਿਕ ਅਸੀਂ ਆਵਾਂਗੇ ਇੰਡੀਆ ਤੋਂ ਬੋਲਾਂਗੇ ਬਰਵਿਕ ਤੇ ਪਰ ਜੇ ਇੱਥੇ ਆਸਟ੍ਰੇਲੀਆ 'ਚ ਰਹਿੰਦੇ ਹੋਵਾਂਗੇ ਅਮਰੀਕਾ 'ਚ ਰਹਿੰਦੇ ਹੋ ਕਹੋਗੇ ਬਾਰਿਕ ਤੇ ਬੜਾ ਸੋਹਣਾ ਪਿੱਛੇ ਟ੍ਰੇਨ ਦਾ ਵਿਊ ਹੈ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਮੈਨੂੰ ਪਿਛਲੇ ਸਾਲ ਮੈਂ ਜੂਨ 'ਚ ਆਇਆ ਸੀ ਤੇ ਇਹਨੇ ਉਹ ਗੱਲ ਕਹੀ ਕਿ ਤੁਸੀਂ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਵੱਲੋਂ ਇੱਕ ਤੁਸੀਂ ਇਨਫਲੂਐਂਸਰ ਨਵਾਂ ਵਰਡ ਜਿਵੇਂ ਮੈਂ ਸਿੱਖਿਆ ਸੀ ਸੋ ਅਸੀਂ ਕੋਈ ਇਨਫਲੂਐਂਸ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੇ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਕਿ ਨਾ ਮੇਰਾ ਨਾ ਇਹਨਾਂ ਦਾ ਅਤੇ ਨਾ ਕਿਸੇ ਦਾ ਕੋਈ ਕੋਈ ਹਿੱਸਾ ਨਹੀਂ ਹੈ ਏਅਰਪੋਰਟ 'ਚ ਕਿਸੇ ਦੀ ਫਲਾਈਟਾਂ 'ਚ ਜਾਂ ਏਅਰਲਾਈਨ 'ਚ ਸਾਨੂੰ ਤਾਂ ਖੁਸ਼ੀ ਹੈ ਕਿ ਅਸੀਂ ਸਿੱਧਾ ਪੰਜਾਬ ਅੰਮ੍ਰਿਤਸਰ ਨੂੰ ਜਾਈਏ ਫਿਰ ਹਰਿਮੰਦਰ ਸਾਹਿਬ ਮੱਥਾ ਟੇਕੀਏ ਫਿਰ ਘਰ ਨੂੰ ਜਲੰਧਰ ਕਿਤੇ ਵੀ ਚਲੇ ਜਾਈਏ ਜਾਂ ਸੌਖੇ ਤਰੀਕੇ ਨਾਲ 2 ਤੋਂ 3 ਘੰਟੇ 'ਚ ਆਪਾਂ ਕਿਤੇ ਵੀ ਪੰਜਾਬ 'ਚ ਪਹੁੰਚ ਸਕਦੇ ਹਾਂ ਸੋ ਆਓ ਇਸੇ ਤਰ੍ਹਾਂ ਬੱਚਿਆਂ ਨੂੰ ਜਿਤਨਾ ਪਤਾ ਲੱਗਾ ਹੈ ਮੈਨੂੰ ਖੁਸ਼ੀ ਹੋਈ ਹੈ ਕਿ ਬੱਚੇ ਆਪਣੇ ਸਿੱਖੀ ਨਾਲ ਜੁੜੇ ਹਨ ਇੱਥੇ ਕੀਰਤਨ ਵੀ ਸਾਰਾ ਕਰ ਰਹੇ ਹਨ ਸੋ ਇਸੇ ਤਰ੍ਹਾਂ ਆਪਾਂ ਜੁੜੇ ਰਹੀਏ ਅਤੇ ਇਹ ਜੀ ਦੇਖੋ ਆਸਟ੍ਰੇਲੀਆ ਦੇ ਘਰ ਪਿੱਛੇ ਬਣੇ ਨੇ ਸਾਈਡਾਂ 'ਤੇ ਅਤੇ ਮੈਨੂੰ ਵੀ ਬੜਾ ਚੰਗਾ ਲੱਗ ਰਿਹਾ ਇੱਥੇ ਸਫ਼ਰ ਕਰਕੇ ਅਤੇ ਫਿਰ ਮੀਤ ਸਿੰਘ ਨਾਲ ਅੰਮ੍ਰਿਤ ਸਿੰਘ ਨਾਲ ਫਿਰ ਤੋਂ ਹੋਰ ਗੱਲਬਾਤ ਲੈ ਕੇ ਫਿਰ ਹਾਜ਼ਰ ਹੋਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ